ਆਸਟ੍ਰੇਲੀਆ ਨੇ ਸਟੂਡੈਂਟਸ ਨੂੰ ਦਿੱਤਾ ਖੁੱਲਾ ਸੱਦਾ 2 ਸਾਲ ਬੰਦ ਰਹਿਣ ਤੋਂ ਬਾਅਦ ਕੀ ਹੈ ਆਸਟ੍ਰੇਲੀਆ ਨੂੰ ਸਟੂਡੈਂਟਸ ਦੀ ਲੋੜ ਆਸਟ੍ਰੇਲੀਆ ਨੇ ਕਿਹਾ ਪਹਿਲੇ ਆਓ ਪਹਿਲੇ ਪਾਓ ਵੀਜ਼ਾ ਹਰ ਇੱਕ ਏਜੰਟ ਨੇ ਇਹੀ ਪ੍ਰਮੋਸ਼ਨ ਕੀਤੀ ਇਹੀ ਟੈਗ ਲਾਈਨ ਇਹੀ ਪ੍ਰਮੋਸ਼ਨਸ ਔਰ ਵੀਡੀਓਜ਼ ਦੇ ਵਿੱਚ ਬੋਲ ਰਿਹਾ ਕੀ ਹੈ ਇਹਦੇ ਪਿੱਛੇ ਦਾ ਸੱਚ ਇਹ ਗੱਲ ਬਿਲਕੁਲ ਸੱਚ ਹੈ ਆਸਟ੍ਰੇਲੀਆ ਨੇ ਆਪਣੇ ਬਾਰਡਰਸ ਨੂੰ ਕਲੋਜ਼ ਕੀਤਾ 2 ਸਾਲ ਕਲੋਜ਼ ਰਹਿਣ ਦਾ ਕਾਰਨ ਵੀ ਸਪੈਸੀਫਿਕਲੀ ਸੀਗਾ ਇਹਦੇ 2 ਕਾਰਨ ਮੇਜਰ ਰਹੇ ਹੈ ਕਿ ਫਸਟ ਆਫ ਆਲ ਜਿਹੜੇ ਲੋਕ ਆਸਟ੍ਰੇਲੀਆ 'ਚ ਰਹਿੰਦੇ ਆ ਜਾਂ ਜਿਹੜੇ ਇੰਟਰਨੈਸ਼ਨਲ ਸਟੂਡੈਂਟ ਆਸਟ੍ਰੇਲੀਆ 'ਚ ਜਾ ਚੁੱਕੇ ਆ ਉਹਨਾਂ ਦੀ ਸੇਫਟੀ ਤੇ ਜਿਹੜੇ ਫਿਊਚਰ ਦੇ ਵਿੱਚ ਆਸਟ੍ਰੇਲੀਆ ਜਾਣਾ ਚਾਹੁੰਦੇ ਸੀਗੇ ਉਹਨਾਂ ਦੀ ਸੇਫਟੀ ਆਸਟ੍ਰੇਲੀਆ ਦੀ ਗਵਰਨਮੈਂਟ ਇੰਟਰਨੈਸ਼ਨਲ ਸਟੂਡੈਂਟਾਂ ਨਾਲ ਇੱਕ ਰਿਲੇਸ਼ਨ ਬਿਲਡ ਕਰਨਾ ਚਾਹੁੰਦੀ ਸੀ ਜਿੱਥੇ ਸਟੂਡੈਂਟਸ ਨੇ 2 ਸਾਲ ਇੰਤਜ਼ਾਰ ਕੀਤਾ ਐਜ਼ ਅ ਰਿਵਾਰਡ ਆਸਟ੍ਰੇਲੀਆ ਨੇ ਉਹੀ ਅਨਾਉਂਸ ਕੀਤਾ ਕਿ ਜਿੱਥੇ ਬੱਚਾ 20 ਘੰਟੇ ਕੰਮ ਕਰਦਾ ਸੀਗਾ ਉੱਥੇ ਬੱਚਾ 40 ਘੰਟੇ ਕੰਮ ਕਰ ਸਕਦਾ ਬਟ ਰਿਪ੍ਰੈਜ਼ੈਂਟੇਸ਼ਨ ਕਈ ਏਜੰਟਸ ਦੀ ਇਦਾਂ ਦੀ ਹੈ ਇਹਨੂੰ ਬੜਾ ਨੈਗੇਟਿਵ ਦਿਖਾਇਆ ਪਹਿਲਾਂ ਵੀ ਆਸਟ੍ਰੇਲੀਆ ਦੇ ਵੀਜ਼ੇ ਮਿਲਦੇ ਸੀਗੇ ਅੱਜ ਵੀ ਮਿਲੂਗੇ ਤੇ ਅੱਗੇ ਵੀ ਮਿਲੂਗੇ ਆਸਟ੍ਰੇਲੀਆ ਵੈਲਕਮ ਕਰਦਾ ਜੈਨੂਇਨ ਪ੍ਰੋਫਾਈਲ ਜੈਨੂਇਨ ਸਟੂਡੈਂਟਸ ਨੂੰ ਹਾਲਾਂ ਪਿਛਲੇ ਵੀਡੀਓ ਦੇ ਵਿੱਚ ਵੀ ਮੈਂ ਚੀਜ਼ ਡਿਸਕਸ ਕਰ ਸਕਿਆ ਕਿ ਓਮ ਗਲੋਬਲ ਆਸਟ੍ਰੇਲੀਅਨ ਬੇਸਡ ਕੰਪਨੀ ਹੈ ਕੰਪਨੀ ਦੇ ਡਾਇਰੈਕਟਰ ਆਸਟ੍ਰੇਲੀਆ ਦੇ ਵਿੱਚ ਮੈਲਬਨ 'ਚ ਆਪਣਾ ਵਰਕਿੰਗ ਹੈ ਮਹਾਰਾਜ ਜਨ ਥਰੂ ਤੁਹਾਡੀ ਐਪਲੀਕੇਸ਼ਨਸ ਹੁੰਦੀ ਹੈ ਸਾਨੂੰ ਰੀਸੈਂਟ ਅਪਡੇਟ ਜੋ ਆਸਟ੍ਰੇਲੀਆ ਤੋਂ ਆਉਂਦੀ ਹੈ ਅਸੀਂ ਤੁਹਾਨੂੰ ਉਹੀ ਦੱਸਦੇ ਹਾਂ ਮੈਂ ਇਹੀ ਗੱਲ ਹਰ ਇੱਕ ਸਟੂਡੈਂਟ ਨੂੰ ਕਹਿਣਾ ਚਾਹੂੰਗਾ ਕਿ ਆਪਣਾ ਏਜੰਟ ਦੀ ਚੋਣ ਸੋਚ ਸਮਝ ਕੇ ਕਰੋ ਹਰ ਚੀਜ਼ ਦੇ ਉੱਪਰ ਰਿਸਰਚ ਕਰੋ ਗੂਗਲ ਸਿੰਪਲ ਇੱਕ ਪ੍ਰੋਸੈਸ ਹੈ ਜੀ ਸਰਚ ਕਰੋ ਤੁਹਾਨੂੰ ਹਰ ਇੱਕ ਚੀਜ਼ ਦੀ ਡਿਟੇਲ ਮਿਲਦੀ ਹੈ ਆਪਣੀ ਐਪਲੀਕੇਸ਼ਨ ਦੀ ਅਸੈਸਮੈਂਟ ਲਈ ਔਰ ਵਧੇਰੇ ਜਾਣਕਾਰੀ ਲਈ ਕਾਲ ਕਰੋ 1160 1160 ਧੰਨਵਾਦ